ਮਾਮਲਾ ਇਹ ਜੀ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈ ਪੀ ਐੱਸ ਦੀਆਂ ਹਦਾਇਤਾਂ ਦੇ ਅਨੁਸਾਰ ਭੈੜੇ ਅਫਸਰਾਂ ਦੇ ਖਿਲਾਫ ਵਿੱਢੀ ਹੋਈ ਵਹਿਮ ਦੇ ਤਹਿਤ ਸਪੈਸ਼ਲ ਓਪਰੇਸ਼ਨ ਯੂਨਿਟ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਪਠਾਨਕੋਟ ਚੌਂਕ ਤੋਂ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਪਿਸਤੌਲ, ਦੇਸੀ ਕੱਟਾ ਅਤੇ ਦੋ ਜਿੰਦਾ ਰੌਂਦ 315 ਬੋਰ ਬਰਾਮਦ ਕੀਤੇ ਹੈ। ਸਰ ਇਹਨਾਂ ਦੇ ਕੀ ਨਾਮ ਹੈ? ਇੱਕ ਦਾ ਨਾਮ ਮਨੀਤ ਅਤੇ ਇੱਕ ਦਾ ਨਾਮ ਦਵਿੰਦਰ। ਸਰ ਇਹ ਪਤਾ ਲੱਗਾ ਕਿ ਇਹਨਾਂ ਜਿਹੜਾ ਦੇਸੀ ਕੱਟਾ ਕੱਲ੍ਹ ਹੀ ਰੱਖਿਆ ਹੋਇਆ ਸੀ? ਇਹਨਾਂ ਕੋਲ ਪੁੱਛਗਿੱਛ ਕਰਨੀ ਬਾਕੀ ਹੈ, ਵਾਰਦਾਤਾਂ ਨੂੰ ਅੰਜਾਮ ਦੇਣ ਬਾਰੇ ਵੀ ਇਹਨਾਂ ਨੂੰ ਪਤਾ ਕਰਨਾ ਕਿੰਨੀਆਂ ਕਿੰਨੀਆਂ ਹੋਰ ਵਾਰਦਾਤਾਂ ਕੀਤੀਆਂ। ਅਤੇ ਬੈਕਗਰਾਊਂਡ ਜੇ ਗੱਲ ਕਰੀਏ, ਬੈਕਗਰਾਊਂਡ ਦੀ ਕੀ ਬੈਕਗਰਾਊਂਡ ਹੈ ਇਹਨਾਂ ਦੇ? ਕੋਈ ਪਹਿਲੇ ਪਰਚੇ ਜਿਹੜਾ ਮਨੀਤ ਆ ਉਹਦੇ 'ਤੇ ਪਹਿਲਾਂ ਵੀ ਪਰਚੇ ਨੇ ਚੋਰੀਆਂ ਚਾਰੀਆਂ ਅਤੇ ਜਿਹੜਾ ਦੂਜਾ ਉਹਦੇ 'ਤੇ ਪਹਿਲੇ ਪਰਚਾ। ਅਤੇ ਘਰ ਦੇ ਕੀ ਕਰਦੇ ਆ ਇਹਦੇ? ਇਹ ਬਿਲਡਿੰਗ ਦਾ ਕੰਮ ਕੁੰਮ ਕਰਦੇ ਮੁੰਡੇ ਕੋਲ। ਸਰ ਇਹ ਵੀ ਪਤਾ ਲੱਗਾ ਕਿ ਇਹ ਦੋਨੋਂ ਜਿਹੜੇ ਨੌਜਵਾਨ ਹੈਗੇ ਆ ਇਹਨਾਂ ਨੂੰ ਯਾਨੀ ਕਿ ਜਿਹੜੇ ਹਥਿਆਰ ਕੇ ਸ਼ੌਂਕ ਸੀਗਾ? ਹਾਂ, ਸ਼ੌਂਕ ਤੌਰ 'ਤੇ ਫੋਟੋ ਖਿੱਚ ਕੇ, ਕਹਿੰਦੇ ਫੋਟੋ ਖਿੱਚਣ ਵਾਸਤੇ ਸ਼ੌਂਕ ਸੀ ਸਾਨੂੰ ਅਤੇ ਤਾਂ ਹੀ ਦੇਸੀ ਕੱਟਾ ਯੂਪੀ ਤੋਂ ਲੈ ਗਏ। ਕਿੰਨੇ ਤਾਂ ਲੈ ਗਏ ਸਰ? ਇਹ ਪੁੱਛਗਿੱਛ ਕਰਕੇ ਪੁੱਛਣ ਦੇ ਕੀ ਲੱਗਦਾ। ਅਤੇ ਕਾਰਵਾਈ ਕੀ ਕੀਤੀ ਹੈ? 25-54 ਫਾਰਮ ਐਕਟ ਮੁਕਦਮਾ ਦਰਜ ਕਰਕੇ 8ਵੀਂ ਸੰਬੰਧਵੀ ਨੰਬਰ 10 ਵਿੱਚ ਤੁਪੀ ਹੋਈ ਹੈ। ਅਤੇ ਇਹ ਇਕੱਲੇ ਹੀ ਹੈ ਸਰ, ਇਹਨਾਂ ਨਾਲ ਹੋਰ ਵੀ ਬੰਦੇ ਹੈ? ਇਹ ਪੁੱਛਗਿੱਛ ਕਰਕੇ। ਇਹ ਕਾਤੇ ਸੀ? ਇਹ ਪੈਦਲ ਹੀ। ਠੀਕ ਹੈ।